नमस्कार, सत श्री अकाल, आदाब, तुहाडा हार्दिक स्वागत करते हां। सो दोस्तों, 2019 दीआं इलैक्शनां आने वालियां ने। इस 2019 दी इलैक्शनां दे विच वैब मीडिया दा की रोल रहेगा, अखबारां दा की रोल रहेगा। मेरे नाले गुरमीत मेजर जी, मेरे नाले हरजीत सिंह खालसा जी। सो दोनों दे नाल गलबात करदे हां ते जानदे हां। सब तो पहला मैं हरजीत सिंह खालसा जी वाला ना, सत श्री अकाल सर। सत श्री अकाल सर। अगर गल की जाए 2019 की इलेक्शन की, तो 2019 के इलेक्शन के सब तो वड्डा रोल किदा रहेगा? सब तो वड्डा रोल वैब मीडिया का रहेगा, क्योंकि ज्यादा सब तो सबसक्राइबर वधने, और जिन्ना वध तों लोगों के पेश कर सकता, अपनी प्रेजेंटेशन दे सकता, वो सब तो मेरे ख्याल बहुत वधिया रहेगा। इन्हां दा सब तो अहम रोल है। कारण की है कि वैब मीडिया जां डिजिटल मीडिया दिन प्रतिदिन वधदा जा रहा है। यह लोगों की एक सोच ही लैदा हुई पई है कि सोशल मीडिया के उत्ते कि असी इस नूं जदों देखना अपने मोबाइल दे जदों मर्जी देख सकते। सो दोस्तों, मेरे नाल एक गुरमीत नेचर जी। सो इन्हां नूं भी पुछने आ सर, 2019 दीआं इलैक्शन आने वालियां ने, तुहाडे मुताबक वैब मीडिया जिहड़ा आ किन्ना के कामयाब रहेगा? क्योंकि बड़ी देर तो यह देखा जा चुका है कि वैब मीडिया जिहड़ा वा वह अपना पहल के आधार से रोल अदा कर रहा है, क्योंकि अज का जो जमाना वा बड़ी तेजी के नाल अगे वध रहा है। लोगों को जो टाइम है वह बहुत थोड़ा महसूस हो रहा वा, तो इस करके की है कि लोगों का रुझान है जोड़ा वो प्रिंट मीडिया तो हट के ज्यादातर डिजिटल वल जा चुके। कित ना कि नहीं लगता कि जी नरेंद्र मोदी ने डिजिटल इंडिया की पॉलिसी अपनाई सी, असर जरा कि होना शुरू हो गया? जरूर हो रहा जी, क्योंकि अज जिस तरह मैं तुहाडे नाल पहला भी गल की है कि लोगों को जिहड़ा टाइम की एडजस्टमेंट आ वह बहुत घट गई है, तो लोग नॉलेज जिहड़ी वर्ल्ड वाइड वह ज्यादा लैनी चाहते हैं, तो उसलिए की है कि उन्होंने को अगर फुल टाइम 24 आवर कोई अद्धा घंटा भी फ्री मिलता वा, तो अपने कोले मोबाइल तो डिजिटल नॉलेज लैके उसनू एक्सेप्ट करना चाहता। सर, पिछले समय दे विच देखा गया कि कुछ जड़े नकली पत्रकार जा कुछ जड़े वैब पोर्टल दे उत्ते डुप्लीकेट खबरां जा झूठियां खबरां पांदे आ, तुहानू नहीं लगदा कि यह जड़ियां चीजां आ इह किते ना किते जड़ा वैब पोर्टलां नू जा डिजिटल मार्केटिंग नू पिछे छड्ड गए? नहीं, यह गल बहुत तुहाडी समझण योग आ, इस ते बहुत ध्यान देण दी लोड़ आ, क्योंकि हर तरह दे विच कहिंदे आ कि जिस तरह भी ਇਹ ਸ੍ਰਿਸ਼ਟੀ ਰਚੀ ਗਈ ਆ, ਇਹਦੇ 'ਚ ਧੁੱਪ ਛਾਂ ਦੇ ਛਾਏ ਜਾਂ ਦੁੱਖ ਸੁੱਖ ਦੇ ਛਾਏ ਜਾਂ ਹੋਰ ਤਰ੍ਹਾਂ ਦੇ ਬਹੁਤ ਕੁਛ ਹੁੰਦਾ ਵਾ। ਇਸ ਕਰਕੇ ਕੀ ਹੈ ਕਿ ਹਰ ਤਰ੍ਹਾਂ ਦੇ ਵਿੱਚ ਅਗਰ ਇੱਕ ਅਛਾਈ ਆ ਤਾਂ ਉਹਦੇ ਨਾਲ ਬੁਰਾਈ ਵਾਲੇ ਵੀ ਬੰਦੇ ਜੁੜੇ ਹੁੰਦੇ ਨੇ, ਪਰ ਜਿਹੜੀ ਬੁਰਾਈ ਆ ਉਹ ਕਈ ਵਾਰੀ ਅਛਾਈ ਦੇ ਉੱਪਰ ਜ਼ਿਆਦਾ ਭਾਰੀ ਪੈਂਦੀ ਆ, ਅਤੇ ਅੱਜ ਆਪਾਂ ਨੂੰ ਵਾਕਿਆ ਦੇਖਣ ਨੂੰ ਮਿਲ ਰਿਹਾ ਵਾ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਫੇਕ ਨਿਊਜ਼ ਦੇ ਉੱਪਰ ਆਪਣਾ ਆਧਾਰ ਬਣਾਉਣਾ ਚਾਹੁੰਦੇ ਆ, ਪਰ ਉਹਦੇ ਉੱਪਰ ਵੀ ਉਸ ਤਰ੍ਹਾਂ ਦੇ ਜਿਹੜੇ ਉੱਪਰ ਅਦਾਰੇ ਬੈਠੇ ਨੇ ਜਿਹੜੇ ਇਸ ਦੇ ਉੱਪਰ ਧਿਆਨ ਰੱਖਦੇ ਨੇ, ਤੇ ਉਹਨਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਤਾਂ ਕਿ ਇੱਕ ਵੱਧ ਫੁੱਲ ਰਹੇ ਜਿਹੜਾ ਪੈਨਲ ਹੈ ਉਸ ਨੂੰ ਕੋਈ ਢਾਹ ਨਾ ਲੱਗ ਸਕੇ। ਸਰ, ਗੱਲ ਕੀਤੀ ਜਾਵੇ ਵੈਬ ਪੋਰਟਲਾਂ ਦੀ, ਦਿਨ ਪ੍ਰਤੀ ਦਿਨ ਜਿਹੜੀ ਇਹਦੀ ਗਿਣਤੀ ਵੱਧਦੀ ਜਾ ਰਹੀ ਹੈ, ਕਾਰਨ ਕੀ ਲਾਉਂਦੇ? ਕਾਰਨ ਇਹੀ ਹੈ ਕਿ ਲੋਕਾਂ ਦੀ ਪਸੰਦ ਹੈ, ਲੋਕਾਂ ਦੀ ਉਮੀਦ ਹੈ, ਲੋਕੀ ਉਸ ਨੂੰ ਚਾਹੁੰਦੇ ਨੇ, ਕਿਉਂਕਿ ਜਿੰਨੀ ਉਹਨਾਂ ਨੂੰ ਜਾਣਕਾਰੀ ਚਾਹੀਦੀ ਆ ਉਹ ਵੈਬ ਪੋਰਟਲ ਤੋਂ ਜ਼ਿਆਦਾ ਮਿਲਦੀ ਹੈ, ਅਤੇ ਇਸ ਕਰਕੇ ਕੀ ਹੈ ਕਿ ਅਗਰ ਵੈਬ ਪੋਰਟਲ ਇੱਕ ਉਹ ਚੀਜ਼ ਹੈ ਕਿ ਜਿਸ ਨੂੰ ਆਪਾਂ ਐਨੀ ਟਾਈਮ ਦਿਨ ਦੇ ਵਿੱਚ, ਰਾਤ ਦੇ ਵਿੱਚ, ਸਵੇਰ ਸ਼ਾਮ, ਜਿਸ ਤਰ੍ਹਾਂ ਮੈਂ ਕਿਹਾ ਕਿ ਆਪਣੇ ਕੋਲ ਫੁਰਸਤ ਦੇ ਜਦ ਵੀ ਪਲ ਮਿਲਦੇ ਨੇ ਤਾਂ ਆਪਾਂ ਉੱਥੋਂ ਜਾਣਕਾਰੀ ਹਾਸਲ ਕਰ ਲੈਂਦੇ ਹਾਂ। ਇੱਕ ਆਪਾਂ ਕਹੀਏ ਕਿ ਨਿਊਜ਼ ਚੈਨਲ ਹੈ, ਕਈ ਵਾਰੀ ਕੀ ਹੁੰਦਾ ਕਿ ਆਪਣੇ ਕਵਰੇਜ ਕੀਤੀ ਹੁੰਦੀ ਆ, ਆਪਾਂ ਕੋਈ ਉੱਥੇ ਸ਼ੋਅ ਕੀਤਾ ਹੁੰਦਾ, ਅਤੇ ਉਹ ਆਪਾਂ ਨੂੰ ਇੱਕ ਟਾਈਮ ਦੀ ਐਡਜਸਟਮੈਂਟ ਹੁੰਦੀ ਹੈ ਕਿ ਇਹ ਰਾਤ ਨੂੰ 9 ਵਜੇ ਨਿਊਜ਼ ਚੱਲਣੀ ਹੈ, ਪਰ ਕਈ ਵਾਰੀ ਆਪਣਾ ਸ਼ਡਿਊਲ ਐਸਾ ਬਿਜ਼ੀ ਹੁੰਦਾ ਕਿ ਆਪਾਂ ਉਸ ਨੂੰ 9 ਵਜੇ ਨਹੀਂ ਦੇਖ ਸਕਦੇ, ਤਾਂ ਆਪਣੇ ਕੋਲੋਂ ਉਹ ਜਿਹੜਾ ਕੀਤਾ ਪ੍ਰੋਗਰਾਮ ਹੁੰਦਾ ਵਾ ਉਹ ਅੱਖੋਂ ਪਰੋਖੇ ਹੋ ਜਾਂਦਾ, ਆਪਣੇ ਕੋਲ ਦੇਖਿਆ ਨਹੀਂ ਜਾਂਦਾ, ਅਤੇ ਆਪਾਂ ਨੂੰ ਉਸ ਬਾਰੇ ਪਤਾ ਨਹੀਂ ਲੱਗਦਾ। ਡਿਜੀਟਲ ਟੈਕਨੋਲੋਜੀ ਐਸੀ ਹੈ ਕਿ ਅਗਰ ਉਹ ਚੀਜ਼ ਆਪਾਂ ਉਸ ਟਾਈਮ ਨਹੀਂ ਵੀ ਦੇਖ ਸਕੇ ਤਾਂ ਉਹ ਉੱਥੇ ਸੇਵ ਪਈ ਹੁੰਦੀ ਹੈ, ਅਤੇ ਉਹਨੂੰ ਆਪਾਂ ਕਿਸੇ ਵੀ ਐਨੀ ਟਾਈਮ ਦੇਖ ਲੈਂਦੀ ਆ, ਅਤੇ ਆਪਣਾ ਜੋ ਕਾਰਜ ਆ ਉਹ ਪੂਰੇ ਹੋ ਜਾਂਦੇ ਨੇ। ਜੀ ਹਾਂ ਖਾਲਸਾ ਜੀ, ਅਗਰ ਗੱਲ ਕੀਤੀ ਜਾਵੇ ਡਿਜੀਟਲ ਮੀਡੀਆ ਦੀ, ਤਾਂ ਡਿਜੀਟਲ ਮੀਡੀਆ ਦੇ ਵਿੱਚ ਜਿਹੜੀਆਂ ਕੁਰੂਤੀਆਂ ਆ ਰਹੀਆਂ ਨੇ, ਜਿਹੜੇ ਮਾਈਨਸ ਪੁਆਇੰਟ ਹੈ, ਇਹਨਾਂ ਨੂੰ ਕਿਸ ਢੰਗ ਦੇ ਨਾਲ ਆਪਾਂ ਦੂਰ ਕਰ ਸਕਦੇ ਹਾਂ? ਇਹ ਤਾਂ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਜਿਹੜੇ ਕਿ ਗਲਤ ਫੇਕ ਖਬਰਾਂ ਜਾਂ ਜੋ ਵੀ ਕੁਰੂਤੀਆਂ ਆ ਰਹੀਆਂ ਨੇ ਉਹਨਾਂ ਨੂੰ ਸਾਰੇ ਇੱਕ ਹੋਵਾਂਗੇ ਤਾਂ ਹੀ ਇਹ ਦੂਰ ਹੋ ਸਕਦਾ।
ਇੱਕ ਹੋਣ ਵਾਸਤੇ ਕੀ ਕੀਤਾ ਜਾ? ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ, ਜਿਸ ਤਰ੍ਹਾਂ ਕਿ ਅੱਜ ਦੁਗਰੀ ਦੇ ਵਿੱਚ ਇੱਕ ਬਹੁਤ ਵਧੀਆ ਪਲੇਟਫਾਰਮ ਬਣਿਆ ਜਿਹਦਾ ਡਿਜੀਟਲ ਪ੍ਰੈਸ ਕਲੱਬ ਐਸੋਸੀਏਸ਼ਨ ਬਣੀ ਹੈ। ਮੈਂ ਬਹੁਤ ਵਧਾਈ ਦੇ ਪਾਤਰ ਨੇ ਸਰਬਜੀਤ ਕੋਚੜ ਜੀ ਔਰ ਸਾਰੀ ਉਹਨਾਂ ਦੀ ਟੀਮ ਜਿਨ੍ਹਾਂ ਨੇ ਕਿ ਉਪਰਾਲਾ ਚੱਕਿਆ ਕਿ ਇਸ ਕਲੱਬ ਨੂੰ ਇਸ ਤਰ੍ਹਾਂ ਇੱਕ ਲੈ ਕੇ ਜਾਈਏ ਕਿ ਪਤਾ ਲੱਗੇ ਕਿਸੇ ਨੂੰ ਕਿ ਕਲੱਬ ਬਣਿਆ। ਸਰਕਾਰ ਵਾਸਤੇ ਕਾਫੀ ਮੁਸ਼ਕਿਲ ਹੋ ਜਾਂਦਾ ਹੈ ਇਹ ਪਹਿਚਾਨਣਾ ਕਿ ਕਿਹੜਾ ਵੈਬ ਪੋਰਟਲ ਜਿਹੜਾ ਆ ਸੱਚਾ ਹੈ ਤੇ ਕਿਹੜਾ ਝੂਠਾ। ਇਹਦੇ ਵਾਸਤੇ ਜਿਹੜਾ ਹੈਗਾ ਆ ਤੁਸੀਂ ਸਰਕਾਰ ਨੂੰ ਕੀ ਮੰਗ ਕਰਦੇ ਹੋ ਕਿ ਕਿੱਦਾਂ ਦੀ ਜਿਹੜੀ ਆ ਪੋਲਿਸੀ ਜਾਂ ਤੁਹਾਡੀ ਐਸੋਸੀਏਸ਼ਨ ਕੀ ਕਰੇਗੀ? ਸਾਡੀ ਸੋਚ ਇਹ ਹੈ, ਥੋੜੀ ਦੇਰ ਪਹਿਲਾਂ ਮੇਰੀ ਗੱਲ ਹੋਈ ਹੈ ਕਿਸੇ ਚੰਡੀਗੜ੍ਹ ਗੱਲ ਹੋਈ ਹੈ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਪਹਿਲਾਂ ਇਸ ਐਸੋਸੀਏਸ਼ਨ ਰਜਿਸਟਰ ਕਰਾਓ ਔਰ ਤੁਸੀਂ ਲੈਟਰ ਪੈਡ ਸਾਨੂੰ ਲਿਖ ਕੇ ਦਿਓ ਤੇ ਅਸੀਂ ਜਲਦੀ ਜਲਦੀ ਤੁਹਾਨੂੰ ਸੀਐਮ ਸਾਹਿਬ ਨਾਲ ਟਾਈਮ ਲੈ ਕੇ ਦੇਵਾਂਗੇ ਔਰ ਜੋ ਤੁਹਾਡੀਆਂ ਮੁਸ਼ਕਲਾਂ ਹੋਣਗੀਆਂ ਇਹਦਾ ਕੋਈ ਨੁਮਾਇੰਦਾ ਹੋਏਗਾ ਜਿਹਨੂੰ ਨੋਮੀਨੇਟ ਕਰਨਗੇ ਉਹਨਾਂ ਬੈਠ ਕੇ ਸਾਰਾ ਅਸੀਂ ਮਸਲਾ ਹੱਲ ਕਰਾਂਗੇ। ਤੁਹਾਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ ਕਿ ਜੇ ਐਸੋਸੀਏਸ਼ਨ ਬਣਦੀ ਹੈ ਤੇ ਇਹ ਜਿਹੜੇ ਆਮ ਵੈਬ ਪੋਰਟਲ ਜਾਂ ਝੂਠੇ ਵੈਬ ਪੋਰਟਲ ਨੇ ਉਹਨਾਂ ਦੀ ਰੋਕਥਾਮ ਜਿਹੜੀ ਹੈ ਕੀਤੀ ਜਾ ਸਕੇਗੀ? ਬਿਲਕੁਲ ਕੀਤੀ ਜਾ ਸਕੇਗੀ, ਕਿਉਂਕਿ ਜੋ ਵੈਬ ਐਸੋਸੀਏਸ਼ਨ ਬਣੇਗੀ ਜੋ ਬਣੀ ਹੈ ਔਰ ਜੋ ਅਸੀਂ ਕਰਨ ਜਾ ਰਹੇ ਹਾਂ ਉਹਦੇ ਵਿੱਚ ਕੁਛ ਇੱਦਾਂ ਦੇ ਮੁੱਦੇ ਨੇ ਜਿਹਨੂੰ ਕਿ ਅਸੀਂ ਉਪਲੇ ਨਹੀਂ ਗੱਲ ਕਰ ਸਕਦੇ, ਉਹ ਟੇਬਲ ਤੇ ਬੈਠ ਕੇ ਡਿਸਕਸ ਹੋ ਸਕਦੇ ਆ। ਅਗਰ ਗੱਲ ਕੀਤੀ ਜਾਵੇ ਸਰਕਾਰ ਦੀ ਤੇ ਸਰ ਸਰਕਾਰ ਕੋ ਕਿਹੜੀ ਕਿਹੜੀ ਡਿਮਾਂਡ ਜਿਹੜੀ ਆ ਤੁਹਾਡੀ ਵੈਬ ਐਸੋਸੀਏਸ਼ਨ ਲੈ ਕੇ ਜਾ ਰਹੀ ਹੈ? ਸਭ ਤੋਂ ਪਹਿਲਾਂ ਡਿਮਾਂਡ ਇਹ ਹੋਏਗੀ ਕਿ ਅਸੀਂ ਜਿਹੜੇ ਸਾਡੇ ਨੀਲੇ ਯੈਲੋ ਕਾਰਡ ਨਹੀਂ ਬਣੇ ਉਹ ਕਾਰਡ ਦੀ ਪਹਿਲੇ ਹੋਏਗੀ ਆਧਾਰ ਹੋਏਗਾ, ਕਿ ਉਸੇ ਆਧਾਰ ਤੇ ਜੋ ਕਿ ਇਹਨਾਂ ਨੇ ਕੁਛ ਜਣਿਆਂ ਦੇ ਕੁਛ ਜਿਹੜੇ ਵੈਬ ਪੋਰਟਲ ਆ ਉਹਨਾਂ ਦੇ ਯੈਲੋ ਕਾਰਡ ਬਣਾਏ ਆ, ਸਾਡੇ ਕਿਸੇ ਕਾਰਡ ਨਹੀਂ ਯੈਲੋ ਕਾਰਡ ਬਣੇ। ਠੀਕ ਹੈ, ਸਾਡੀ ਪਹਿਲੀ ਮੰਗ ਇਹੀ ਹੋਏਗੀ ਕਿ ਅਸੀਂ ਯੈਲੋ ਕਾਰਡ ਆਪਣੇ ਪੂਰੀ ਟੀਮ ਦੇ ਕਾਰਡ ਬਣਵਾਈਏ ਜਾਂ ਜਿਹੜੇ ਵੈਬ ਪੋਰਟਲ ਜਿਹੜੇ ਸਾਡੇ ਨਾਲ ਨਹੀਂ ਜੁੜੇ ਉਹ ਵੀ ਜੁੜਨ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਜੁੜ ਕੇ ਐਸੋਸੀਏਸ਼ਨ ਦਾ ਪੂਰਾ ਸਾਥ ਦੇਣ ਔਰ ਐਸੋਸੀਏਸ਼ਨ ਮਜ਼ਬੂਤ ਬਣਾਉਣ। ਵੈਬ ਪੋਰਟਲ ਔਰ ਪਲੱਸ ਡਿਜੀਟਲ ਪੇਪਰ ਜੋ ਵੀ ਆਪਣੇ ਆਵਾਜ਼ ਸਾਡੀ ਸੁਣ ਰਹੇ ਆ ਉਹਨੂੰ ਸਭ ਨੂੰ ਬੇਨਤੀ ਹੈ ਕਿ ਇਸ ਐਸੋਸੀਏਸ਼ਨ ਨੂੰ ਮਜ਼ਬੂਤ ਬਣਾਓ। ਸਰ ਅਗਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਖਾਲਸਾ ਜੀ ਨੇ ਦੱਸਿਆ ਹੈ ਕਿ ਵੈਬ ਐਸੋਸੀਏਸ਼ਨ ਦਾ ਜਿਹੜਾ ਮੇਨ ਮਕਸਦ ਹੈ ਇੱਕ ਜੈਲੋ ਕਾਰਡ ਬਣਾਉਣਾ, ਕਿ ਜੈਲੋ ਕਾਰਡ ਦੇ ਨਾਲ ਕਈ ਵਾਰ ਕੀ ਹੁੰਦਾ ਹੈ ਕਿ ਸਰ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਜਿਸ ਤਰ੍ਹਾਂ ਕਿ ਖਾਲਸਾ ਜੀ ਨੇ ਦੱਸਿਆ ਕਿ ਜੈਲੋ ਕਾਰਡ ਜਿਹੜਾ ਆ ਇਕੱਲਾ ਜੈਲੋ ਕਾਰਡ ਤੱਕ ਹੀ ਇਹ ਗੱਲ ਸੀਮਤ ਰਹਿ ਜਾਏਗੀ ਕਿ ਜਾਂ ਇਸ ਤੋਂ ਵੱਧ ਜਿੱਦਾਂ ਬਾਈ ਚਾਂਸ ਕਿਸੇ ਪੱਤਰਕਾਰ ਦੀ ਡੈਥ ਹੋ ਜਾਂਦੀ ਹੈ ਜਾਂ ਜਿਹੜੇ ਵੈਬ ਪੋਰਟਲ ਚਲਾਉਂਦੇ ਆ ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨਾਂ ਵਾਸਤੇ ਕੀ ਮੰਗ ਜਿਹੜੀ ਹੈ ਸਰਕਾਰ ਦੀ? ਇਸ ਤਰ੍ਹਾਂ ਕਿਹਾ ਜਾਂਦਾ ਰਵੀ ਜੀ ਵੀ ਜਿਹੜੇ ਜੈਲੋ ਕਾਰਡ ਆ ਇੱਕ ਸਰਕਾਰ ਦੀ ਪੱਤਰਕਾਰਤਾ ਦਾ ਪਹਿਚਾਣ ਪੱਤਰ ਹੈ ਤੇ ਜਿਹੜੀ ਇੱਕ ਸਰਕਾਰ ਵੱਲੋਂ ਪੱਤਰਕਾਰ ਨੂੰ ਦਿੱਤੀ ਜਾਂਦੀ ਪਹਿਚਾਣ ਆ ਉਹਦੇ ਨਾਲ ਕਈ ਤਰ੍ਹਾਂ ਦੇ ਮੁੱਦੇ ਜੁੜੇ ਹੁੰਦੇ ਨੇ, ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਜੁੜੀਆਂ ਹੁੰਦੀਆਂ ਨੇ। ਐਸੀ ਗੱਲ ਨਹੀਂ ਹੈ ਕਿ ਇੱਕ ਜਿਹੜੀ ਇਹ ਪੱਤਰਕਾਰਤਾ ਵਾ ਜਾਂ ਇਹ ਇੱਕ ਜੈਲੋ ਕਾਰਡ ਦਾ ਮਸਲਾ ਵਾ ਉਹ ਇੱਕ ਸਿਰਫ ਆਮ ਹੀ ਰਹਿ ਚੁੱਕਿਆ ਵਾ, ਆਮ ਨਹੀਂ, ਇਹਨੂੰ ਇੱਕ ਬਹੁਤ ਇੰਪੋਰਟੈਂਟ ਹੈ ਕਿਉਂਕਿ ਅਸੀਂ ਕਿਸੇ ਵੀ ਸਰਕਾਰੀ ਗੈਰ ਸਰਕਾਰੀ ਫੰਕਸ਼ਨਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਇੱਕ ਜਿਹੜੀ ਸਾਡੀ ਪੱਕੀ ਪਹਿਚਾਣ ਆ ਉਹ ਇੱਕ ਕਾਰਡ ਹੈ, ਕਿਉਂਕਿ ਅਦਾਰੇ ਵੱਲੋਂ ਦਿੱਤਾ ਗਿਆ ਕਾਰਡ ਸਿਰਫ ਸਾਡੇ ਲਈ ਹੈ, ਲੇਕਿਨ ਜਿਹੜੇ ਇੱਕ ਸਰਕਾਰ ਵੱਲੋਂ ਦਿੱਤੀ ਗਈ ਮਾਨਤਾ ਹੁੰਦੀ ਆ, ਕੋਈ ਪਹਿਚਾਣ ਦਿੱਤੀ ਗਈ ਹੁੰਦੀ ਆ, ਉਹਦੀ ਜਿਹੜੀ ਮਹਾਨਤਾ ਉਹ ਫੀਲਡ ਦੇ ਵਿੱਚ ਹੋਰ ਵੀ ਜ਼ਿਆਦਾ ਹੁੰਦੀ। ਅਗਰ ਗੱਲ ਕੀਤੀ ਜਾਵੇ ਜੈਲੋ ਕਾਰਡ ਦੀ ਤੇ ਇਹਦੀ ਡਿਮਾਂਡ ਤੁਸੀਂ ਕਿੱਥੇ ਕਿੱਥੇ ਲੈ ਕੇ ਜਾਵੋਗੇ? ਜੈਲੋ ਕਾਰਡ ਵਾਸਤੇ ਜਿਸ ਤਰ੍ਹਾਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ, ਕਿਉਂਕਿ ਹੁਣ ਜਿਹੜੀ ਅੱਜ ਐਸੋਸੀਏਸ਼ਨ ਦਾ ਗਠਨ ਹੋਇਆ ਡਿਜੀਟਲ ਪ੍ਰੈਸ ਕਲੱਬ ਦਾ, ਉਹਦਾ ਮੁੱਖ ਕਾਰਨ ਹੀ ਇਹੀ ਸੀ ਕਿ ਜਿਹੜੇ ਡਿਜੀਟਲ ਪੇਪਰ ਔਰ ਡਿਜੀਟਲ ਇਹਦੇ ਨਾਲ ਚੈਨਲਾਂ ਨਾਲ ਜੁੜੇ ਹੋਏ ਲੋਕ ਸੀਗੇ ਉਹਨਾਂ ਨੂੰ ਬਹੁਤ ਸਹੂਲਤਾਂ ਤੋਂ ਸੱਖਣੇ ਸੀਗੇ, ਵਾਂਝੇ ਸੀਗੇ, ਤਾਂ ਕਿ ਅੱਜ ਉਸ ਸੰਗਠਨ ਦੇ ਗਠਨ ਹੋਣ ਦੇ ਨਾਲ ਅਸੀਂ ਸਟੈਪ ਬਾਈ ਸਟੈਪ ਜਿਸ ਤਰ੍ਹਾਂ ਕਿ ਲੁਧਿਆਣਾ ਦੇ ਅਗਰ ਡੀ ਸੀ ਨਾਲ ਪਹੁੰਚ ਕਰਨੀ ਪਵੇ, ਕਮਿਸ਼ਨਰ ਨਾਲ ਪਹੁੰਚ ਕਰਨੀ ਪਵੇ, ਡੀ ਪੀ ਆਰ ਓ ਨਾਲ ਪਹੁੰਚ ਕਰਨੀ ਪਵੇ, ਅਤੇ ਹੋ ਸਕਦਾ ਕਿ ਇਸ ਤੋਂ ਅੱਗੇ ਸਾਨੂੰ ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਇਸ ਗੱਲ ਲਈ ਪਹੁੰਚ ਕਰਨੀ ਪਵੇ, ਤਾਂ ਸਾਰੇ ਹੀ ਅਦਾਰੇ ਦੇ ਜਿੰਨੇ ਵੀ ਸਾਡੇ ਮੈਂਬਰ ਨੇ ਇਹ ਇਕੱਠੇ ਹੋ ਕੇ ਪਹੁੰਚ ਕਰਨਗੇ ਅਤੇ ਆਪਣੀਆਂ ਸਮੱਸਿਆਵਾਂ ਟਰਨ ਬਾਈ ਟਰਨ ਜਿਸ ਤਰ੍ਹਾਂ ਵੀ ਰੱਖੀਆਂ ਜਾਣਗੀਆਂ। ਤਾਂ ਹੋ ਸਕਦਾ ਵੀ ਸਾਡੇ ਪ੍ਰੈਜ਼ੀਡੈਂਟ ਅੱਜ ਚੁਣੇ ਗਏ ਨੇ ਸਰਬਜੀਤ ਸਿੰਘ ਜੀ ਕੋਛੜ, ਉਹਨਾਂ ਨੇ ਵੀ ਪੂਰਨ ਵਿਸ਼ਵਾਸ ਦਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਸਾਡਾ ਸੰਗਠਨ ਇੱਕ ਪਲੇਟਫਾਰਮ 'ਤੇ ਇਕੱਠਾ ਰਹਿੰਦਾ ਤਾਂ ਹਰ ਸਮੱਸਿਆਵਾਂ ਦਾ ਹੱਲ ਬੜਾ ਜਲਦੀ ਨਾਲ ਨਿਕਲ ਜਾਵੇ। ਸੋ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਜੈਲੋ ਕਾਰਡ ਜਾਂ ਜਿਹੜੀਆਂ ਪ੍ਰੈਸ ਕਲੱਬ ਡਿਜੀਟਲ ਪ੍ਰੈਸ ਕਲੱਬ ਦੀਆਂ ਡਿਮਾਂਡਾਂ ਇਹ ਪੂਰੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ। ਅਗਰ ਗੱਲ ਕੀਤੀ ਜਾਵੇ ਇਸ ਡਿਜੀਟਲ ਕਲੱਬ ਦੀ ਤੇ ਇਹ ਡਿਜੀਟਲ ਕਲੱਬ ਦੀ ਅੱਜ ਸ਼ੁਰੂਆਤ ਹੋ ਗਈ ਹੈ। ਸੋ ਦੇਖਦੇ ਰਹੋ ਬ੍ਰੇਕਿੰਗ ਨਿਊਜ਼ ਪੰਜਾਬ। ਮੈਂ ਤੁਹਾਡਾ ਹੋਸਟ ਤੇ ਦੋਸਤ ਆਰ ਕੇ ਸ਼ਰਮਾ।